नहीं जी, मेरे साथ मेरे हस्बैंड भी आए हैं। घर वाला नाल ही? हां जी, घर वाला नाल है। रहन दे, आ जा। रहन किथे दियो इथे? अस्सलाम वालेकुम जी। वालेकुम सलाम। ए ताडी भैण है जी, मैं तेरे शादी कर ली है। चलो शुक्र है, सानू भी एक भैण दी तलाश सी। ਨਹੀਂ ਅਸਲ ਜੇ ਤੁਹਾਡੀ ਭੈਣ ਨਾ ਆਵਾਰਾ ਫਿਰਦੀ ਸੀ ਬਸ ਤੇ ਮੈਂ ਫਿਰ ਉਹਨਾਂ ਸ਼ਾਦੀ ਕਰ ਲਈ। ਚਲੋ ਬਾ ਠੀਕ ਹੋ ਗਿਆ। ਦੇਖੋ ਜੀ ਭੈਣਾਂ ਰਹੀਆਂ ਜਾਂ ਤੇ ਚੰਗਾ ਹੀ ਹੁੰਦਾ। ਹੋ ਗਈ ਨਾ। ਨਹੀਂ ਕਿ ਜੀ ਤੁਹਾਡੀ ਭੈਣ ਸੜਕਾਂ ਤੇ ਫਿਰਦੀ ਸੀ। ਮੈਂ ਤੇਰੀ ਭੈਣ ਨੂੰ ਤੇਰੇ ਹਰ ਗੱਲ ਨਾਲ ਭੈਣ ਭੈਣ ਭੈਣ। ਅੱਛਾ, ਯਾਨੀ ਕਿ ਮੇਰੀ ਇੱਜ਼ਤ ਗੈਰ ਤੁਹਾਡੀ ਭੈਣ ਨਹੀਂ ਲੱਗਦੀ? ਉਹ ਯਾਰ ਹੋ ਗਿਆ ਬਸ ਬੁਝਾ। ਉਹ ਨਾ ਬਜਾ ਪੀਣਾ ਹੀ ਚੁੱਕ ਕੇ ਸਪੀਨੇ ਸੁੱਟ ਉਧਰ। ਸਰ ਜੀ, ਅਸਲ ਦੇ ਵਿੱਚ ਅਸੀਂ ਰੋਲ ਰਹੇ ਸੀ, ਸਾਨੂੰ ਕਿਸੇ ਨੇ ਕਿਹਾ ਕਿ ਤੁਸੀਂ ਇੱਥੇ ਬੜੇ ਖੁੱਲ੍ਹ। ਮਾਸ਼ਾਅੱਲਾ, ਦੇਖੋ ਨੱਕ ਹੈ ਵੀ ਨਹੀਂ ਤੇ ਹੱਸਣ ਡਿਆ। ਉਹ ਹਮੇਸ਼ਾ ਨੱਕ ਵਾਲੇ ਹੱਸਦੇ ਨੇ, ਇਹ ਚਵਲ ਹੱਸਦਾ ਲੱਗਦਾ ਜਿਵੇਂ ਖਤਮ ਦੀ ਦਰੀ ਇਕੱਠੀ ਹੋਣ ਡਈ। ਹਮੇਸ਼ਾ ਨੱਕ ਵਾਲੇ ਹੱਸਦੇ ਨੇ? ਹਾਂਜੀ, ਇਹ 24 ਘੰਟੇ ਹੱਸਦੇ ਰਹਿਣਾ ਚਾਹੀਦਾ ਫਿਰ। ਉਹ ਯਾਰ, ਇਹ ਤੈਨੂੰ ਪਤਾ ਹੀ ਲੱਗਾ। ਓਏ ਬਾਹਰ ਕਿਧਰੇ ਲਿਖਿਆ ਵੀ ਜਾਂਦੇ ਇੰਜ ਕਰਨਾ? ਕੀ ਹੋਇਆ, ਭਾਈ ਜੀ ਗਲਤ ਆ ਰਹੇ ਹੋ। ਮੇਰਾ ਕਹਿਣ ਦਾ ਮਤਲਬ ਹੈ ਕਿ ਮੈਂ ਸਮਝ ਤੇ ਗਏ ਹੀ ਹੋਵੋਗੇ, ਇੱਧਰ ਨਾ ਨਾ ਮਤਲਬ ਮੇਰੀ ਐਨਰਜੀ ਜ਼ਾਇਆ ਕਰਾਓ। ਸਰ ਜੀ, ਅਸੀਂ ਕਿੰਨਾ ਅਰਸਾ ਹੋ ਗਿਆ ਜੀ ਸ਼ਾਦੀ ਨੂੰ? ਸ਼ਾਦੀ ਨੂੰ ਕਿੰਨੇ ਦਿਨ ਹੋਏ ਜਾਣੂ? ਇਹ ਥੋੜਾ ਅਰਸਾ ਹੋਇਆ। ਕਿੰਨਾ? ਸਾਲ ਹੋ ਗਿਆ। 9 ਮਹੀਨੇ ਹੋ ਗਏ ਨੇ। 9 ਮਹੀਨੇ ਹੋ ਗਏ ਨੇ? ਹਾਂ ਜੀ। ਨਹੀਂ 9 ਮਹੀਨੇ ਮੈਂ ਤੇਰਾ ਬਗੈਰ ਤਾਂ ਕੀ ਟਾਈਮ ਵੱਧ ਹੋ ਗਿਆ ਜੀ। ਕੀ ਪਿਸਤ ਹੋ ਕੇ ਵੀ ਨੀ ਨੱਕ ਉੱਚਾ ਹੁੰਦਾ ਯਾਰ? ਭਾਈ ਸਾਹਿਬ, ਹੋਏ ਘਰ ਦਾ ਗੱਟਰ ਬੰਦ, ਅੱਜ ਤੱਕ ਨਹੀਂ ਖਿਲਾਇਆ। ਸਮੋਸੇ ਵਾਲਾ ਸਭ ਤੋਂ ਬਹੁਤ ਇਹਨੂੰ ਪਸੰਦ ਕਰਦਾ। ਪਹਿਲੇ ਰੋਜ਼ੇ ਵਾਲੇ ਸਮੋਸੇ ਵੀ ਲੈ ਜਾਂਦਾ। ਉਹ ਕਿਉਂ ਭਲਾ? ਸਾਹਮਣੇ ਝੂਠ ਬੋਲ ਰਹੇ ਸੀ। ਸਾਡੀ ਨਵੀਂ ਨਵੀਂ ਸ਼ਾਦੀ ਹੋਈ ਹੈ, ਹਾਲੇ 8 ਕੁ ਦਿਨ ਹੋਏ ਨੇ। ਅੱਛਾ ਅੱਛਾ। ਅੱਜ ਤੇ ਸਾਡੀ ਸਲਾਬ 'ਚ ਮਸਹਿਰੀ ਰੁੜ ਗਈ ਹੈ। ਓਏ ਹੋਏ, ਤੇ ਹੁਣ ਕੀ ਹੁਕਮ ਹੈ? ਓਏ, ਐਸੀ ਗੱਲ ਨਹੀਂ ਹੈ, ਤੁਸੀਂ ਮੇਰੇ ਕੋਲ ਰਹੋ। ਪਤਾ ਮੈਂ ਕਿ ਕਿੱਥੇ ਕਿੱਥੇ ਦਰ ਬਦਰ ਤੁਹਾਡੀ ਭੈਣ ਨੂੰ ਲੈ ਕੇ ਫਿਰਦਾ ਰਹਾਂਗਾ। ਇਹਨੂੰ ਲੈ ਜਾ, ਲੈ ਜਾ ਕਿਸੇ ਪਾਸੇ। ਭਾਈ ਜੀ, ਕੋਈ ਗਲਤ ਗੱਲ ਕਹਿ ਦਿੱਤੀ? ਬਸ ਇੰਨੀ ਗੱਲ ਕਰੀ ਜੀ, ਸਾਡੀ ਸ਼ਾਦੀ ਹੋਈ ਹੈ। ਸਾਡੀ ਸ਼ਾਦੀ ਹੋਈ ਹੈ, ਬਸ ਖਤਮ ਹੋ ਗਈ ਗੱਲ। ਤੇ ਉਹ ਜਿਹੜਾ ਕੀ ਹੁੰਦੀ ਪਹਿਲੀ ਰਾਤ? ਸੁਹਾਗ ਰਾਤ ਹੁੰਦੀ। ਉਹ ਨਹੀਂ ਹੋਈ ਸਾਡੀ। ਮੈਂ ਚਾਹੁੰਦਾ ਨਾ ਕਿ ਯਾਨੀ ਇੱਥੇ ਹੀ ਕੋਈ ਠਾ ਠੀਆ ਹੋਵੇ। ਯਾਨੀ ਇਹ ਵੀ ਮੌਕਾ ਨਹੀਂ ਮਿਲਿਆ? ਨਹੀਂ ਜੀ, ਕੋਈ ਗੱਲ ਨਹੀਂ, ਤੁਹਾਨੂੰ ਸੈਪਰੇਟ ਕਮਰਾ ਦੇਵਾਂਗੇ। ਅੱਛਾ, ਉਧਰ ਸਿਰਫ ਵਾਟੇ ਵਾਲੀ ਚੱਕੀ ਲੱਗੀ ਹੋਈ ਹੈ, ਤੇ ਉਹ ਤੇ ਫਿਰ ਪਤਾ ਹੀ ਨਹੀਂ ਲੱਗਣਾ ਕੀ ਚੱਲਣ ਡਈ ਹੈ। ਚੱਕੀ ਚੱਲ ਰਹੀ ਹੈ ਜਾਂ ਪਾਣੀ ਚੱਲ ਰਿਹਾ? ਹੁੰਦੇ ਰੌਲੇ ਦੇ ਵਿੱਚ ਤੁਹਾਡੀ ਸੁਹਾਗ ਰਾਤ ਲੰਘ ਜਾਏਗੀ। ਨਹੀਂ, ਰੌਲਾ ਖੱਪ ਖੂ ਮੈਨੂੰ ਪਸੰਦ ਨਹੀਂ ਆਈ ਸਾਹਿਬ। ਬੰਦ ਕਰਾ ਦੇਵਾਂਗੇ। ਓਕੇ, ਤੁਹਾਡੀ ਖੱਪ ਜ਼ਰੂਰ ਗੁੰਡ ਚੁੱਕਣਾ ਉਹਦੇ ਮੂੰਹ ਤੇ। ਕੋਈ ਗੁੰਡ ਹੈ ਸਹੀ? ਚਲੋ, ਜਿੱਥੇ ਵੀ ਲੋੜ ਪਈ ਦੇਣੇ ਤੇ ਪੈਣੇ ਹੀ ਨੇ ਉਹਨੂੰ। ਪਰ ਬੜੀ ਮਿਹਰਬਾਨੀ ਕਰਕੇ ਤੇ ਬਸ ਛੱਡੋ ਆ। ਅੱਛਾ, ਆ ਜਾਓ ਆ ਜਾਓ, ਕੋਈ ਐਸੀ ਗੱਲ ਨਹੀਂ। ਅੱਛਾ, ਆ ਜਾਓ। ਹਾਂਜੀ,
ਉਹਦਾ ਹੱਥ ਮੈਂ ਫੜਨਾ ਛੱਡ ਦਿਓ। ਅੱਛਾ ਅੱਛਾ ਐਡਾ ਨਾ ਰਹਿਮ ਦਿਲ ਹੋ ਤੂੰ। ਨਹੀਂ ਨਹੀਂ ਇਧਰ ਆ ਨਹੀਂ ਨਿੱਕੀਏ ਜੀ ਕੇ ਇਹ ਕਿਹੜਾ ਧਰਮ ਹੀ ਹੈ ਜੀ ਤੁਸੀਂ ਮੇਰੇ ਘਰ ਆ ਜਾਓ। ਉਹਦਾ ਹੱਥ ਕੱਲ ਦੀ ਫੜ ਲੈ ਚੂਹੇ ਪਲਾਸ ਦਾ। ਓਏ ਰਹਿਣ ਦਿਓ ਕਮਰੇ ਬੰਦ ਕਰ ਦਿਓ ਬਾਕੀ। ਹਾਂ ਬਸ ਬਸ ਕਿਤੇ ਗਿਆ ਤੇਰਾ ਖਸਮ ਆ ਜੀ ਪਿੱਛੇ ਲੱਗ ਦਾ। ਕਹਿੰਦੇ ਨਾਲ ਸ਼ਾਦੀ ਕਰ ਰਹੀ ਇਸ ਤੈਨੂੰ ਸਾਰੀ ਰਾਤ ਨਾ ਇੰਜ ਕਰਨਾ ਬਾ ਬਾ ਬਾ। 8 ਸਾਲ ਤੇਰੀ ਸ਼ਾਦੀ ਰਹਿਣੀ ਹੈ ਇਸ ਕੁੰਡੀ ਲਾ ਕੇ ਕਰਨਾ ਬਾ ਬਾ ਬਾ। ਕੱਖ ਵੀ ਤੇਰੇ ਪੱਲੇ ਨਹੀਂ ਪੈਣਾ ਬੇਵਕੂਫ। ਉਹ ਮਤਲਬ ਕਹਿੰਦਾ ਹੈਗਾ ਕਿ ਸਿਸਟਰ ਦਾ ਦਿਲ ਨਾ ਖੱਟਾ ਕਰੋ ਲੱਖ ਦੀ ਲਾਨਣ ਦੇ ਜੇ ਨਹੀਂ ਬਹਿਣ ਨੂੰ ਮੂੰਹ ਚ ਲੱਥੀ ਤੇ ਸਿਸਟਰ ਪਾ ਲਈ। ਮੇਰੀ ਇੱਜ਼ਤ ਮੇਰੀ ਗੈਰਤ ਨੂੰ ਤੂੰ ਗੰਦੀ ਨਿਗਾਹ ਰੱਖਣਾ। ਤੂੰ ਦਿਆਨਤਦਾਰ ਹੈ ਕਿ ਬੇਈਮਾਨ ਹੈ ਮੈਂ ਤੂੰ ਠਾਕਰ ਬਣ ਰਹੇ ਹੈ। ਮੇਰੀ ਨਿੱਕੀ ਜੀ ਇੱਜ਼ਤ ਤੇ ਮੇਰੇ ਸਾਹਮਣੇ ਰੋਵੀ ਨਾ ਹੋਵੇ ਮੇਰੇ ਸਾਹਮਣੇ ਆਹ ਤਾਲਸ਼ ਨਾ ਬਣੀ। ਬਸ ਮੈਂ ਤੈਨੂੰ ਰਹਿਣ ਦੀ ਜਗ੍ਹਾ ਦੇ ਰਿਹਾ ਬਸ ਇਹ ਨਹੀਂ ਬਣੀ। ਓਕੇ ਤੇ ਦੁੱਧ ਦਾ ਗਲਾਸ ਗਰਮ ਜਲੇਬੀਆਂ ਮਿਲ ਜਾਏਗਾ ਸੇਬ ਮਿਲ ਜਾਏਗਾ ਤੇ ਫੋਮ ਵਾਲਾ ਗੱਦਾ ਮਿਲ ਜਾਏਗਾ ਯਾਰ ਹੁਣ ਇੱਥੇ ਰਹਿਣਾ ਤੇ ਅਸੀਂ ਵੀ ਇੱਥੇ ਹੀ। ਮੈਂ ਵਿਆਹ ਕੀਤਾ ਮੈਂ ਕੋਈ ਲਾਰੀ ਨਹੀਂ ਲੈ ਕੇ ਆਇਆ। ਚਲੋ ਠੀਕ ਹੈ ਆ ਜਾਓ। ਮੈਨੂੰ ਤੇਰੇ ਤੇ ਸ਼ੱਕ ਹੈ ਮੈਂ ਬਗੈਰ ਜੀ ਦੀ ਜ਼ਿੰਦਗੀ ਨਹੀਂ ਗੁਜ਼ਾਰ ਸਕਦਾ। ਮੇਰੀ ਗੱਲ ਸੁਣ ਬਸ ਇਹਨੂੰ ਕੋਈ ਰਿਸ਼ਤਾ ਦੇ ਪਹਿਲੇ। ਮੇਰੀ ਗੱਲ ਸੁਣ ਮੇਰੇ ਤੇ ਸ਼ੱਕ ਨਾ ਕਰ। ਚਾਚਾ ਜੀ ਕੀ ਹਾਲ ਸੀ ਉੰਜ ਕੀਤਾ ਹੈ ਇੱਜ਼ਤ ਦੇ ਉਹਨੂੰ ਕੋਈ ਰਿਸ਼ਤਾ ਦੇ। ਮੇਰੇ ਤੇ ਸ਼ੱਕ ਨਾ ਕਰੀ ਜੀ ਠੀਕ ਮੇਰੇ ਤੇ ਯਕੀਨ ਕਰੀ। ਕਿੱਥੇ ਰੇ ਤੂੰ ਕਿਹੜੀ ਗੱਲ ਕਿੱਧਰ ਨੂੰ ਘੁਮਾ ਜਾਂਦਾ। ਚਲੋ ਠੀਕ ਹੈ ਆ ਜਾਓ। ਓਏ ਹੁਣ ਤਾਂ ਜਗ੍ਹਾ ਬਦਲ ਲਈ ਏ ਸਿਰ ਤੇ ਹੱਥ ਰੱਖ ਹੱਥ ਫੇਰ ਨਾ। ਅੱਛਾ ਜੀ ਠੀਕ ਇੱਧਰ ਸਟਾਪ। ਉਹ ਭਾਈ ਆ ਜਾ ਇੱਕ ਮਿੰਟ ਅਸੀਂ ਵਾਪਸ ਚੱਲੇ। ਨਹੀਂ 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 ਉਹ ਨਾ ਸੁਣਿਆ ਮੈਂ ਆਪਣੇ ਬੱਚੇ ਦਾ ਐਡਾ ਉੱਚਾ ਨੱਕ ਬਰਦਾਸ਼ਤ ਨਹੀਂ ਕਰ ਸਕਦਾ। ਮੈਂ ਮਾਫੀ ਮੰਗਣਾ ਕਿੱਥੇ ਕਿੱਥੇ ਹੱਥ ਲਾਇਆ ਜੀ ਇਹ ਵਾਪਸ ਠੀਕ ਵਾਪਸ ਚਲ ਵਾਪਸ ਮੁੜਦਾ ਨਹੀਂ ਹੈਗਾ ਤੇਰਾ ਹੱਥ ਹੈ। ਇਨਸਾਨ ਬਣ ਕੀ ਹੋ ਗਏ ਸ਼ਰਮ ਨਹੀਂ ਆਉਂਦੀ ਤੇਰੇ ਨਾਲ ਜਾ ਕੇ ਸਾਊਦੀ ਅਰਬ ਚੋਰੀ ਨਾ ਕਰ ਲਾ ਨਾਲ ਹੀ ਨਾ ਰਸ ਹੈ ਏਡਾ ਹੀ ਅੱਖਿਆ ਨਹੀਂ ਹੁੰਦਾ ਏਡਾ ਹੀ ਅੱਖਿਆ ਤੇ ਮਹਿੰਦੇ ਮੈਂ ਹੁਣ ਤੇਰਾ ਆਪਣਾ ਕੰਮ ਲਵਾਂ ਦੇ ਮੈਂ ਕੋ ਪਕੌੜੇ ਕੱਢ ਦੇ ਤੇਰਾ। ਆਓ ਜੀ ਚਲੋ ਜੀ ਆਓ ਬਿਸਮਿਲ ਚਲੋ ਚਲੋ ਓਏ ਹਾਂ ਜੀ ਹੋਸ਼ ਕਰੀ ਬਾਲ ਨਿੱਕੀ ਜੀ ਬਾਲ ਨਹੀਂ ਆਏਗੀ। ਅੱਛਾ ਜੀ ਹੈ ਤੈਨੂੰ ਤੇ ਸ਼ੱਕ ਹੀ ਰਹਿੰਦਾ ਹੈ ਆਓ ਮੇਰੇ ਨਾਲ। ਖੋਤੀ ਦੀ ਹੈ ਬੱਚੀ ਹੈ ਇਹਨੂੰ ਹੋਸ਼ ਹੈ ਕਿ ਨਹੀਂ। ਬਾਬਾ ਜਾਨੀ ਕਿੱਥੋਂ ਆਈ ਹੈ ਬਾਬਾ ਜਾਨੀ? ਆਪਣਾ ਚਾਚਾ ਜੀ ਇਹ ਮੇਰੀ ਬੱਚੀ। ਨਹੀਂ ਮੈਂ ਕਿਹਾ ਕੋਈ ਛੋਟੇ ਕੋਈ ਛੋਟਾ ਸਟੂਲ ਹੋਏਗਾ। ਉਹ ਖੁਦਾ ਦੇ ਬੰਦੇ ਜੰਪ ਮਾਰ ਕੇ ਕੁੰਡੀ ਲਾ। ਉਹ ਨਹੀਂ ਸਾਡੇ ਖਾਨਦਾਨ ਚਲੋ ਆ ਜਾ ਕੇ ਬੀਵੀ ਨੇ ਕੁੰਡੀ ਲਾਣੀ ਉਹਦਾ ਹੱਥ ਨਹੀਂ ਪਹੁੰਚ ਰਿਹਾ। ਮੈਂ ਕੁੰਡੀ ਲਾਈ ਤੇ ਕੁੜੀ ਹੋਏਗੀ ਜੋ ਲਾਏਗੀ ਤੇ ਮੁੰਡਾ ਹੋਏਗਾ। ਦੱਸਣ ਦੇ ਬਾਵਜੂਦ ਜਾ ਕੇ ਹੱਥ ਮਿਲਾ ਰਹੇ ਇਹਨੂੰ ਕੋਈ ਰਿਸ਼ਤਾ ਦੇ। ਕਿਉਂ ਨੇ ਜੀ ਕਿਉਂ ਨੇ ਹੁਣ ਕੰਨ ਖੁੱਲੇ ਨੀ ਮੇਰੀ ਇੱਜ਼ਤ ਆ ਪੱਕੇ ਹੋ ਜਾਈਦਾ ਹੁੰਦਾ। ਬਾਬਾ ਜਾਨੀ ਇਹ ਮੁਝੇ ਅੱਛਾ ਲੱਗਦਾ ਇਹ ਮੁਝੇ ਦੇ ਦੋ। ਇਹਦੀ ਸ਼ਾਦੀ ਹੋਈ ਹੋਈ ਏ ਇਹਦੇ ਨਾਲ ਇਹਦੀ ਬੇਟੀ ਵੀ ਹੈ। ਓਹੋ ਉਹ ਮੇਰੀ ਬੀਵੀ ਏ। ਇਹਦੀ ਬੀਵੀ ਨਾਲ ਆਈ ਏ
तेरी शादी में करनी है जर्मनी। हाँ, जब मुंडा जड़ा है उन्हें चिट्टी सलवार ते नीले रंग का कुर्ता पाया होगा। हाँ, ओ मैं कितने वाले कपड़े पा ले। बहुत अच्छे बाबा जानी, मेरी बात सुनिए, आप इधर आए। हाँ जी, आप मेरे साथ आए जी। पिता श्री हमें आशित पा दे छे ते चक्कर चैनल बंद कराए ने। अपनी जुबान अपना मजहब अपना तरीका कार नहीं भूलना चाहिए। वाह जी वाह, तू तो सही मुसलमान है। भेजो फिर अंदर। मैं कोई अपना सुनो, सियाने पैने आखिर ताड़ी भी शादी होगी। हाँ। जो भी शादी होती दुल्हन जाती है वो कोई ना कोई जाता है। हाँ जी, हाँ जी। मेरी बीवी नाल नाल जान हस्ते कोई नहीं है। ठीक है, इन भेज दो। अच्छा, तेरे तेरे जहन च भी मैं इंज कर देंगा, जाओ। नहीं चाचा जी, ताड़ी इज्जत है, ताड़ी गैरत है, असीं ताड़ा नमक खाना है हाली। चलो भेजो, मैं सिर्फ तेन आजमा रहा था। बाबा जानी, कैसे कैसे लोग हैं घर में। मेरे बच्चिया, खुदा दा वास्ता जी, अपना कल्चर अपनाओ, ये इज्जत ना इस मुल्क। और ले सरताज, सरताज सबिया खानम दी फिल्म देख के आई है। हैं की होए, आप मेरी बेटी को तंग क्यों कर रहे हैं? मैं क्यों नहीं चूंडियां मार रही? मम्मा तंग कर रहे हैं। मम्मा जी बेटा, देखो ना मेरी मम्मा अपने आप नूं बदलो, कोई इस्लाम दे दायरे दे विच लै के आओ। क्यों जरी भाई जी, इहनूं ते बाहर रख। मेरी बुद्धी है, मेरी बुद्धी इहनूं वेख वेख के हसी जाण दी। शरीफ बच्ची ने वेख के हसदी है। तुहानूं ते इहदे कोल वी डर नहीं लगदा?